लो जी अस्सलाम वालेकुम जनाब। लो जी तांदला मंडी दे विच असीं जनाब आ गए हैं। अज 18 तरीक है और 18 तरीक नूं इत्थे मंडी लगदी है ते इंशाअल्लाह तआला तुहानूं अज विखाने आ जनाब ते इत्थे किहड़े किहड़े जानवर आए जे ते लो जनाब की ना की वीर जी अपना है बाबा रांझा कितों आया है गोपालपुर चौरस्ता खत्ती जी किला जवान सिंह सरदार वाला पिंड ते ए घोड़ी बेचन वास्ते लैंदी है मुल लई जे किस वास्ते किस काम वास्ते रेड़े वास्ते सही है फिर टांगे च लगी लगाई रेड़े च लगी लगाई है ते रांझा ए किन्ने पैसे दी लई है 50,000 रुपए दी घोड़ा हाथ पैर साफ नहीं अच्छा आ उरला मुठा बैठा होया नहीं है नहीं ओ तेरी गल ठीक है लेकिन मेनू महसूस हुंदा पया जिवें अगले मुठे इंदे ओ मुठे नहीं ने जेड़े मुठे होने चाहिए ने मुठे इंदे नहीं खोता सुंबा होर हुंदा खोता सुंबा ठीक है मगर खोते सुंबे दे इना भी डाउन नहीं लचक होनी चाहिए पैरां च जिवें गड्डी दा टायर फुल जांदा ना ते गड्डी बबलिंग करदी है इवें घोड़े भी एवें हुंदे ने ते जनाब 50,000 रुपए दा लिया जे अल्लाह पाक तुहानू मुबारक करे जी तुहाडे जो काम वास्ते तुसीं लिया है अल्लाह पाक तुहाडे नसीबां च करे ते अहीं थोड़ा जिहा घोड़ा विखाओगे सानू भी थोड़ा जिहा फेर के असीं भी वेख लईए ते आपदे शौकीन बंदे नूं विखा लईए लो जी 50,000 रुपए दा लिया जे लो जी 50,000 रुपए दा चेक करो जनाब तुसीं 50,000 रुपए का जे रेहड़े वास्ते लिया ते दपालपुरों आया जे बंदा ते मुठे ऐला लो जी पहली वीडियो इंशाअल्लाह थोड़े वास्ते बना रहे शौकीन हजरात वास्ते अगर तुसी विजिट करना चाहो ते 18 तरीक नूं जनाब मंडी दा तुसी विजिट कर सकते जे जानवर जिहड़ा हैगा वो इत्थे सस्ते भी ने महंगे भी ने जिस तरह का जानवर है जनाब उस तरह का ही रेट है उस तरह के जानवर है ते लो जनाब माशाल्लाह अगली वीडियो तुहानू चेक कराने जी अगली वीडियो की है जी ते लो जनाब वीर जी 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 बिस्मिल्लाह जनाब जी जी ओ भाई है जसना मैं यूट्यूब चैनल वाला लो जनाब साडे दोस्त खड़े होए ने सारे मंडी दे विच शौकीन हजरात जेहड़े ने घोड़ा लेना चाहते ने ओ मंडी दा विजिट करो माशाल्लाह अच्छे अच्छे जानवर हैगे ने जनाब ते लो जनाब माशाल्लाह तुहानू दिखाने आ ते ऐ देखो जी ते लो जनाब इको ए भी जनाब घोड़ा हैगा जे बहुत माशाल्लाह प्यारा घोड़ा है मालक मुलक किंदा वीर साहब आए ना मालक ते ओ जेड़े आ पंछी वाले पैसे बहुत जाती करदे इन्हां दा कोई है नहीं वीर अपने कोल इंदा हल इन्हां चैनल ते थोड़ा जिहा जाती करदे गरीबां ओ बड़ियां वीडियो सटियां वीर तुहाडा लो जनाब एदा बंदा ते कोई नहीं तुहानू घोड़ा चेक कराना है माशाल्लाह खूबसूरत घोड़ा हैगा जे विचों कंड जिहड़ी है ओ जरा बैठी हुई है और ऐ देखो तुहानू तुसी वेख लो बस परला पैर जेकर चिट्टा हो जांदा ते पंज कल्याण हो जाणा सी ते हले खुरियां छुरियां नहीं लगियां जे घोड़े ते ते कंड विचो दरम्यान जो लक जेहड़ा ना लक ओ लक के इंदा जनाब बैठा होया जे ते लो जनाब माशाल्लाह जानवर तो अगर तुसी लेना चाहते हो तो यार थोड़ा जा ते वीर जी अजी पता करने केंदा इत्थे मालक मुलक कौन है किंदा है ते अपना ते फिर अपने कोले आओ ना उथे खलोता अपना केड़ा इथे ते फिर सारे दा ही है
ਮੈਂ ਕਿਹਾ ਉਹ ਕਹਿੰਦਾ ਆਪਣਾ, ਮੈਂ ਕਿਹਾ ਆਪਣਾ ਤੇ ਫਿਰ ਆਪਣੇ ਕੋਲੇ ਆਓ ਜੀ। ਅਸਲਾਮ ਵਾਲੇਕੁਮ ਵੀਰ ਜੀ, ਕੀ ਨਾਮ, ਕੀ ਪਹਿਲਾਂ ਆਪਣਾ ਨਾਮ ਦੱਸੋ। ਇਨਸ਼ਾਲ ਜੀ। ਤੇ ਵੀਰ ਜੀ ਕਿਹੜੀ ਜਗ੍ਹਾ ਤੋਂ ਆਏ ਜੀ? ਮਹਿਲ ਸੀ। ਮਹਿਲ ਸੀ। ਤੇ ਇਹ ਘੋੜਾ ਖਰੀਦਿਆ ਜੇ ਜਾਂ ਵੇਚਣ ਵਾਸਤੇ ਆ ਜੇ? ਖਰੀਦਿਆ। ਕਿੰਨੇ ਦਾ ਖਰੀਦਿਆ ਜੀ? 85,000 ਦਾ। ਤੇ ਕੀ ਉਮਰ ਸ਼ੁਮਰ ਕੀ ਹੈਗਾ? ਕੋਈ ਨੇਜ਼ਾਬਾਜ਼ੀ ਵਾਸਤੇ ਜਾਂ ਸ਼ੌਕ ਵਾਸਤੇ ਲੈ ਰਹੇ ਜਾਂ ਬਰੀਡ ਵਾਸਤੇ ਲੈ ਰਹੇ? ਡਾਂਸ ਵਾਸਤੇ। ਤੇ ਵੈਸੇ ਉਂਝ ਕੋਈ ਡਾਂਸ ਡੂੰਸ ਕਰਦਾ ਵੀ ਹੈ? ਅੱਛਾ ਵੀਰ ਜੀ, ਤੁਹਾਡਾ ਨਾਮ ਕੀ ਹੈ? ਸ਼ੋਏਬ। ਤੇ ਇਹ ਜਨਾਬ ਮਾਸ਼ਾਅੱਲਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਥੇ ਜਾਨਵਰ ਜਾਂ ਪਹਿਲਾਂ ਵੀ ਮੰਡੀ ਦੇ ਵਿੱਚ ਇੱਥੇ ਤਾਂਦਲਾ ਮੰਡੀ ਆਉਣਾ ਜਾਣਾ ਰਿਹਾ? ਅੱਛਾ। ਤੇ ਤੁਸੀਂ ਕੀ ਸਮਝਦੇ ਕਿ ਜਾਨਵਰ ਇੱਥੇ ਸਸਤਾ ਹੈ, ਸਸਤਾ ਹੈ ਔਰ ਮਿਆਰੀ ਹੈ, ਜਾਂ ਸਸਤਾ ਜਾਂ ਘਟੀਆ? ਯਾਨੀ ਘੁੰਮਣ ਫਿਰਨ ਨਾਲ ਹੀ ਹੈ? ਠੀਕ ਹੈ। ਯਾਨੀ ਕਿਹਾ ਕਿ ਅਗਰ ਘੁੰਮ ਫਿਰ ਕੇ ਲਿਆ ਜਾਵੇ ਮੰਡੀ ਪੂਰੀ ਸਰਚ ਕਰਨੀ ਪੜਦੀ ਹੈ, ਰੇਟ ਮੁਨਾਸਿਬ ਲੱਗਣਾ ਲੱਗੇ ਤੋਂ ਲੈ ਲਿਆ ਜਾਂਦਾ। ਅੱਛਾ, ਯਾਨੀ ਕਿ ਤੁਸੀਂ ਕਹਿੰਦੇ ਪਏ ਜੇ ਕਿ ਸਰਚ ਕਰਨ ਨਾਲ, ਲੋਕਾਂ ਕੋਲੋਂ ਪੁੱਛਣ ਦੱਸਣ ਨਾਲ ਹੈ। ਅੱਛਾ ਜਾਨਵਰ ਲੈਣ ਵਾਸਤੇ ਕੀ ਚੀਜ਼ ਤੁਸੀਂ ਦੇਖੀ ਹੈ ਕਿ ਇਹ ਅੱਛਾ ਹੈਗਾ? ਕੋਈ ਇਹਦੇ ਵਾਸਤੇ ਸਾਡੇ ਨਾਜ਼ਰੀਨ ਨੂੰ ਦੱਸੋ ਕਿ ਅੱਛਾ ਜਿਹੜਾ ਇੱਕ ਪਹਿਲੀ ਦਫਾ ਬੰਦਾ ਆ ਰਿਹਾ ਹੈ ਜਾਨਵਰ ਖਰੀਦਣ ਵਾਸਤੇ, ਉਹਨੂੰ ਕੀ ਚੀਜ਼ ਦੇਖਣੀ ਜ਼ਰੂਰੀ ਹੈ ਜਾਨਵਰ ਦੇ ਵਿੱਚ? ਜੀ, ਖੂਬਸੂਰਤੀ ਜੀ ਜੀ। ਅੱਛਾ, ਤੇ ਜਨਾਬ ਤੁਸੀਂ ਕੀ ਮੈਸੇਜ ਦਿਓਗੇ ਕਿ ਨਵੇਂ ਜਿਹੜੇ ਸ਼ੌਕੀਨ ਹੈਗੇ ਨੇ ਉਹਨਾਂ ਵਾਸਤੇ ਕੀ ਮੈਸੇਜ ਦਿਓਗੇ? ਸ਼ੌਕ ਅੱਛਾ ਹੈਗਾ? ਆਇਆ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੇਰਾ ਵੀਰ, ਚਲੋ ਮੈਂ ਇੱਥੇ ਕਰ ਲੈਣਾ। ਤੇ ਵੀਰ ਜੀ, ਤੁਸੀਂ ਦੱਸਿਆ ਜੇ ਇੱਕ ਨਵਾਂ ਬੰਦਾ ਇੱਕ ਮੰਡੀ ਦੇ ਵਿੱਚ ਆਉਂਦਾ, ਸਾਡੇ ਦੋਸਤ ਨੇ ਸਾਡੇ ਬੱਚੇ ਨੇ ਆਉਂਦੇ ਨੇ, ਉਹ ਕਹਿੰਦੇ ਨੇ ਸਾਨੂੰ ਸ਼ੌਕ ਪੈ ਗਿਆ ਘੋੜੇ ਦਾ, ਚਲੋ ਮੰਡੀ ਚੱਲ ਗਏ। ਹੁਣ ਮੰਡੀ ਦੇ ਵਿੱਚੋਂ ਜਾਨਵਰ ਖਰੀਦਦਾ ਤੁਹਾਨੂੰ ਪਤਾ ਕਿ ਮਾਇਨੇ ਰੱਖਦਾ। ਇੱਕ ਹੁਣ ਜਿਹਦੇ ਨਾਲ ਕੋਈ ਉਸਤਾਦ ਵੀ ਨਹੀਂ ਆਇਆ, ਕੋਈ ਜਿਹਨੂੰ ਪਤਾ ਹੀ ਨਹੀਂ ਹੈਗਾ, ਉਹ ਹੁਣ ਕੀ ਦੇਖੇ ਇੱਥੇ ਆ ਕੇ? ਹੁਣ ਆਪਾਂ ਤਾਂ ਕੁਛ ਨਹੀਂ ਪਤਾ ਲੱਗ ਸਕਦਾ ਸਵਾਏ ਖੂਬਸੂਰਤੀ ਤੋਂ, ਹੋਰ ਤਾਂ ਕੁਛ ਵੀ ਨਹੀਂ ਯਾਰ। ਅੰਦਰ ਯਾਰ ਰੰਗ ਜਦੋਂ ਤੱਕ ਕਾਰੀਗਰ ਬੰਦਾ ਨਾਲ ਨਹੀਂ ਹੋਏਗਾ ਉਦੋਂ ਤੱਕ ਕੋਈ ਨਹੀਂ ਪਤਾ ਲੱਗਦਾ। ਤੁਹਾਡਾ ਨਾਮ ਕੀ ਇਸ ਮਿਕਾ? ਜੀ ਸੈਯਦ ਸਾਹਿਬ, ਤੁਸੀਂ ਇਹ ਦੱਸੋ ਕਿ ਇਹਦਾ ਫਿਰ ਮਤਲਬ ਇਹ ਹੋ ਗਿਆ ਕਿ ਤੁਸੀਂ ਕਹਿਣਾ ਚਾਹ ਰਹੇ ਜੀ ਕਿ ਜਿੰਨਾ ਚਿਕਰ ਘੋੜਾ ਤੁਸੀਂ ਨਾਲ ਕਿਸੇ ਬੰਦੇ ਨੂੰ ਲੈ ਕੇ ਆਓ, ਸਮਝਦਾਰ ਬੰਦਾ ਹੋਵੇ ਜਿਹੜਾ ਘੋੜਿਆਂ ਦੇ ਬਾਰੇ ਜਾਣਦਾ ਹੋਵੇ, ਫਿਰ ਹੀ ਤੁਸੀਂ ਅੱਛਾ ਘੋੜਾ ਲੈਣ ਦੇ ਵਿੱਚ ਕਾਮਯਾਬ ਹੋ ਸਕਦੇ ਜੇ, ਵਰਨਾ ਇੱਥੇ ਫਿਰ ਠਗੀਜਣਾਂ ਦਾ ਕੰਮ ਹੀ ਹੈ ਤੇ ਬਾਅਦ ਦੇ ਵਿੱਚ ਫਿਰ ਸੌਦੇ ਕਰਦੇ ਫਿਰੋਗੇ ਜਾਂ ਕਿਸੇ ਨਾਲ ਉਹ ਕਰ ਲਓਗੇ। ਤੇ ਇਹ ਘੋੜਾ ਜਿਹੜਾ ਲਿਆ ਇਹ ਕਿਸ ਵਾਸਤੇ ਲਿਆ ਜੇ? ਚੜੀਆ ਸਵਾਰੀ ਵਾਸਤੇ। ਤੇ ਕੋਈ ਭਾਈ ਨੇ ਦੱਸਿਆ ਕੋਈ ਡਾਂਸ ਵਗੈਰਾ ਵੀ ਕੋਈ ਮਾੜਾ ਮੋਟਾ ਕਰਦਾ? ਤੇ ਇਹ ਕਿੰਨੇ ਕੁ ਦਾ ਮਿਲ ਗਿਆ, ਜਾਇਜ਼ ਮਿਲ ਗਿਆ? ਕਿੰਨੇ ਕੁ ਦਾ ਮਿਲ ਗਿਆ ਤੁਹਾਨੂੰ? ਡੇਢ ਲੱਖ ਰੁਪਏ। ਤੇ ਕੀ ਮੁਕੰਮਲ ਨਾਮ ਤੁਹਾਡਾ, ਕੀ ਕਿਹੜਾ ਪਿੰਡ ਹੈਗਾ ਆਪਣਾ? ਸੈਯਦ ਕਾਮਰਾਨ, ਜ਼ਿਲ੍ਹਾ ਵਿਹਾੜੀ। ਜ਼ਿਲ੍ਹਾ ਵਿਹਾੜੀ। ਲਓ ਜਨਾਬ, ਬੜੀ ਮਿਹਰਬਾਨੀ ਸੈਯਦ ਸਾਹਿਬ, ਅੱਲਾਹ ਪਾਕ ਤੁਹਾਨੂੰ ਸਲਾਮਤ ਰੱਖੇ ਤੇ ਘੋੜੇ ਦੇ ਸਾਹ ਲੰਮੇ ਕਰੇ, ਤੁਹਾਨੂੰ ਮੁਬਾਰਕ ਕਰੇ। ਤੇ ਲਓ ਜਨਾਬ, ਮਾਸ਼ਾਅੱਲਾ ਅੱਗੇ ਵਧਨੇ ਔਰ ਅੱਗੇ ਵਧ ਕੇ ਤੁਹਾਨੂੰ ਮੈਂ ਹੋਰ ਜਨਾਬ ਜਾਨਵਰ ਦਿਖਾਉਣੇ ਜਿਹੜੇ ਕਿ ਮੰਡੀ ਦੇ ਵਿੱਚ ਉਹ ਜਨਾਬ ਆਏ ਹੋਏ ਨੇ, ਤੇ ਇਹਨਾਂ ਦੇ ਰੇਟ ਸ਼ੇਟ ਵੀ ਇਨਸ਼ਾਅੱਲਾ ਤੁਹਾਨੂੰ ਅਸੀਂ ਦਿਖਾਵਾਂਗੇ, ਦੱਸਾਂਗੇ ਔਰ ਜਾਨਵਰ ਵੀ ਜਨਾਬ ਤੁਹਾਨੂੰ ਦੱਸਾਂਗੇ। ਤੇ ਇਜਾਜ਼ਤ ਚਾਹੁੰਦਾ, ਇਨਸ਼ਾਅੱਲਾ ਨਈ ਵੀਡੀਓ ਦੇ ਵਿੱਚ ਫਿਰ ਮੁਲਾਕਾਤ ਹੋਵੇਗੀ। ਅੱਲਾਹ ਹਾਫਿਜ਼, ਫੀ ਮਾਨ ਅੱਲਾਹ।